ਸਬਸਕ੍ਰਾਈਬ ਕਰੋ ਟਰੈਕਟਰ ਫੋਰ ਸੇਲ YouTube ਚੈਨਲ ਨੂੰ ਅਤੇ ਨਾਲ ਹੀ ਦਬਾਓ ਜੀ ਬੈਲ ਆਈਕਨ ਨੂੰ, ਤਾਂ ਕਿ ਅਸੀਂ ਜਿਹੜੀ ਵੀ ਵੀਡੀਓ ਪਾਈਏ ਅਤੇ ਤੁਹਾਡੇ ਕੋਲ ਇਹਦਾ ਇੱਕ ਨੋਟੀਫਿਕੇਸ਼ਨ ਚਲਿਆ ਜਾਵੇ। ਹਾਂਜੀ ਵੀਰ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਣਾ ਨੰਬਰ ਸ਼ੋਅ ਕਰੀ ਜਾਂਦਾ, ਜੇ ਤੁਸੀਂ ਵੀ ਆਪਣਾ ਟਰੈਕਟਰ ਵੇਚਣਾ ਚਾਹੁੰਦੇ ਹੋ ਤਾਂ ਵੀਡੀਓ ਬਣਾ ਕੇ ਤੁਸੀਂ 2 ਮਿੰਟਾਂ ਦੀ ਭੇਜ ਸਕਦੇ ਹੋ ਇਸੇ ਨੰਬਰ ਦੇ ਉੱਤੇ। ਸੋਨਾਲੀਕਾ ਵੀਰੇ DI 60 RX 2013 ਮਾਡਲ ਹੈ। 4,30,000 ਰੇਟ ਮੰਗਿਆ ਵੀਰ ਨੇ। ਟਾਇਰਾਂ ਟੂਰਾਂ ਦੀ ਕੰਡੀਸ਼ਨ ਤੁਸੀਂ ਫੋਟੋ ਦੇ ਵਿੱਚ ਦੇਖ ਸਕਦੇ ਹੋ। ਤੇ PB ਪੰਜਾਬ ਨੰਬਰ ਹੈ ਵੀਰੇ ਇਹ। ਤੇ ਵੀਰ ਦਾ ਨੰਬਰ ਸ਼ੋਅ ਕਰੀ ਜਾਂਦਾ 98762 18372। ਤੁਸੀਂ ਉਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਵੀਰੇ ਤੁਹਾਡਾ ਸਾਰਿਆਂ ਦਾ, ਥੈਂਕ ਯੂ।